बाबा जी शाहिद शबीर और आज असी आ गए तकरीबन 24 घंटे बाद दोबारा लाइव आ गए हैं जी। और असी पहुंचे हुए हैं इस वेले गुरुद्वारा श्री पहली पातशाही सच्चा सौदा जी। बिल्कुल जी, सच्चा सौदा चूड़काना या फरुखाबाद, पहले चूड़काना सी हुण फरुखाबाद कहा जाता है। तो मैं ही कहांगा कि तकरीबन 12 कौ दा फासला बनता है ननकाना साहिब तो राय भोए की तलवंडी तो जिथों पहले पातशाह गुरु बाबा गुरु नानक साहिब घरों जदों उन्हां दे पिता जी जिहड़े ने या उन्हां दे जिहड़े फादर ने उन्हां नूं घरों एक सौदा करन वास्ते 20 रुपये दिते सी, 20 मोहरां दित्तियां सन उस वेले कि जाओ तो तुसीं जाके सौदा करके आओ। और इस जगह दे उत्ते जदों ओह पहुंचे ते इस जगह दे उत्ते उस वेले जंगल सी, बिल्कुल बियाबान सी। और इस जगह दे उत्ते आके गुरु महाराज ने जिहड़ा 20 रुपये नाल सच्चा सौदा किया वह दुनिया दे विच अज भी जिहड़ा मतलब कि हर गुरु घर के अंदर यानी कि गरीबां नूं बिला रोक टोक या बिला कह लो तफरीक किसी भी मजहब नाल तलक रखे या किसी भी फिरके नाल तलक रखे जो गुरुद्वारे की जूं दे विच आउंदा है तो उन्हूं बिला रंग बिला किसी भी चीज़ तो जिहड़ा उन्हूं लंगर छकाया जाता यानी कि भुखे नूं खाना खवाण दे मुतलक और वंड छकन दे मुतलक। वो जिहड़ी वंड छकी सी बाबा गुरु नानक साहिब ने ये उही जगह ये उही स्थान है कि जिथे साधुओं फकीरों या जिहड़े कह लो तुसीं भुखे लोग सन तो इतों ही फिर गुरद्वारा तंबू साहब जिहड़ा उसारिया गया सी बादों उहदा इतिहास जिहड़ा वो इस जगह नाल जुड़दा है। पिछे बकायदा तौर दे उत्ते पूरी एक तस्वीर जिहड़ी है वक्फ बोर्ड वालों जिहड़ी है वह लाई गई है कि बाबा गुरु नानक साहिब दे जिहड़ा सच्चा सौदा उहदे मुतलक जिहड़ी है पूरी पिक्चर जिहड़ी है वह डिस्क्राइब करती है, वह पूरा कुछ दसदी है कि इत्थे दा इतिहास की है। सब तो मज़ेदार जिहड़ी चीज़ है इस जगह की वह है वे कि जिहड़े पुरातन जिहड़े कि एंशंट गुरद्वारा साहिब सन जिन्हां दी बुनियादां जिहड़ियां ने महाराजा रणजीत सिंह दे दौर दे विच रखियां गईयां सन, इह इक गुरद्वारा उन्हां गुरद्वारियां दे विचों है कि जिहड़ा मैं कहांगा कि एक तारीखी गुरद्वारा है जिहदे विच महाराजा रणजीत सिंह ने अपने हत्थी इस टिब्बे की सेवा की सी और पहला थड़ा साहब उसारिया गया सी और इनू ही पहली धर्मशाला भी कहा जाता है। लेकिन किस हिसाब नाल कहा जाता है वो इस वास्ते कहा जाता है धर्मशाला जिथे कि वंड छकण की तलकीन की गई है जिथे कि कह लवो कि जगत संगत नूं हुक्म होया कि जिहड़ी भी तुहाडे कोल चीज़ अपने तो ज़्यादा वह दूजे नाल वंड के खानी है यानी कि लंगर का इजरा कह लवो तुसीं लंगर की शुरुआत कह लवो उन्हां 20 रुपयां तो शुरू होया लंगर। अज मेरा ख्याल है कि पर डे एक बंदा दस रहा कि 5 करोड़ रुपया अगर अज का लाया जाए तो उहदे तो भी वध दी सेवा जिहड़ी है वह डेली की जाती है। सिर्फ श्री हरिमंदर साहब दे विच डेली जिहड़ा 10,000 बंदा जिहड़ा वह लंगर चखदा बिना रंग तो बिना मजहब तो उन्होंने लंगर छकाया जाता है। और इस तो भी वड्डी मेरे को डिटेल मौजूद ने लेकिन आप गल करते हैं इत्थे दे इतिहास के नाल। साढ़े नाल आए हुए हैं साढ़े वीर निशान सिंह ऑस्ट्रेलिया मेलबर्न तो। तो मैं ही कहांगा कि असी भी भागशाली हाँ कि असी दोबारा जिहड़ा इस जगह उत्ते पहुंचे हैं। वीर जी फतेह बुलाओ जी पहले। वाहिगुरू जी का खालसा वाहिगुरू जी की फतेह। सारिआं नूं प्यार साहिब जी धन भाग जी। वीर जी कितना दा फील कर रहे हो? वीर जी तुसीं इत्थे आ के तुसीं पहुंच गए असी कि घंटा हो गया। हाँ जी गुरु प्यारिओ एक घंटा पहला तकरीबन आए हाँ गुरु साहिब दे चंगी तरह दर्शन मेले हो गए आ। बहुत ही आनंद आया और आनंद जिहड़ा वर्ड ही वह आ जिन्हों एक्सप्लेन ना किया जा सके जिहड़ी अंदर की खुशी इन्नी ज्यादा होंदी आ। धन भाग तो भी अगे की गल लंघ गई भी ये सचखंड ही आ। बहुत ही सुंदर गुरद्वारा साहब, बहुत ही शांति, बहुत ही सफाई। तो जिहड़ा आपां नूं गुरु साहब ने भाई गुरदास जी ने कहा सतगुर नानक प्रगटिया मिट्टी धुंद जग चानण होआ ज्यों कर सूरज निकलिया तारे चढ़े ज्यों कर सूरज निकलिया तारे छपे अंधेर पलोआ सिंह बुके मिरगावली भन्नी जाए ना धीर धरोआ जिथे बाबा पैर धरे पूजा आसन थापण सोआ। भाई जिथे गुरु साहब ने पैर रखिया अज उत्थे पूजा हो रही आ। ये उही स्थान है एक जिथों अगे गुरु साहब दे बारे वो कहिंदे आ कि सिद्ध आसन साहब जगत दे नानक आदम ते जे कोआ घर घर अंदर धर्मसाल होवे कीर्तन सदा वसोआ बाबे तारे चार चक नौ खंड पृथ्वी सच्चा ढोआ गुरमुख कल विट प्रगट होआ। गुरु साहब आए आए साडे वास्ते साडे भले वास्ते सानू तारन वास्ते उन्हां दा धन्नवाद। अज साडे वड्डे भाग क
ਕਿ ਗੁਰੂ ਸਾਹਿਬ ਨੇ ਦਰਸ਼ਨ ਦਿਦਾਰੇ ਬਖਸ਼ੇ ਆ, ਆ ਜਾਓ ਨਾਲ ਨਾਲ ਚੱਲੇ ਚੱਲੀਏ, ਨਹੀਂ ਤਾਂ ਸਮਾਂ ਜ਼ਿਆਦਾ ਵੀਡੀਓ ਲੰਬੀ ਹੋ ਜਾਣੀ ਹੈ ਸੰਗਤ ਵਾਸਤੇ। ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਵੱਧ ਤੋਂ ਵੱਧ ਇਨਫੋਰਮੇਸ਼ਨ ਦੇ ਨਾਲ ਥੋੜ੍ਹੇ ਸਮੇਂ ਦੇ ਵਿੱਚ ਆਪ ਜੀ ਨੂੰ ਦਰਸ਼ਨ ਦਿਦਾਰ ਦੇ ਸਕਾਂ। ਸਾਧ ਸੰਗਤ ਜੀ, ਇੱਕ ਬੇਨਤੀ ਹੈ ਜਿਹੜੀ ਅੱਗੇ ਸ਼ਾਇਦ ਮੈਂ ਨਹੀਂ ਕੀਤੀ ਪਹਿਲੀਆਂ ਵੀਡੀਓਜ਼ ਦੇ ਵਿੱਚ, ਉਹ ਬੇਨਤੀ ਬਹੁਤ ਜ਼ਰੂਰੀ ਆ ਕਿ ਤੁਸੀਂ ਲਾਈਕ ਤੇ ਕਰ ਦਿੰਦੇ ਆ। ਸਾਡਾ ਮਕਸਦ ਇੱਥੇ ਅਸਲ 'ਚ ਤੇ ਆਉਣ ਦਾ ਹੀ ਸਿਰਫ ਆਪਣੇ ਦਰਸ਼ਨ ਗੁਰੂ ਸਾਹਿਬ ਦੇ ਕਰਨ ਵਾਸਤੇ, ਪਰ ਹੁਣ ਇਹ ਆ ਕਿ ਜਿਹੜੇ ਬਾਕੀ ਵੀਰ ਭੈਣ ਭਰਾ ਵਾ ਉਹਨਾਂ ਦੇ ਵੱਲੋਂ ਇਹੀ ਰਿਕਮੈਂਡੇਸ਼ਨ ਹੋਈ ਸੀ ਕਿ ਤੁਸੀਂ ਜਿੱਥੇ ਜਾਓ ਉਹਦੀ ਵੀਡੀਓ ਜ਼ਰੂਰ ਬਣਾਓ ਤਾਂ ਜੋ ਅਸੀਂ ਉੱਥੇ ਬੈਠੇ ਦਰਸ਼ਨ ਕਰ ਸਕੀਏ। ਔਰ ਉਹ ਵੀਰੋ ਤਾਂ ਹੀ ਮੁਮਕਿਨ ਆ ਜੇ ਤੁਸੀਂ ਸਾਰੇ ਹੀ ਸ਼ੇਅਰ ਕਰੋ ਇਹਨੂੰ ਵੱਧ ਤੋਂ ਵੱਧ, ਤਾਂ ਜੋ ਅਸੀਂ ਸਾਰੇ ਜਿਹੜੇ ਉਹ ਦੇਖ ਸਕਣ ਅਤੇ ਆਓ ਤੁਹਾਨੂੰ ਅੱਗੇ ਦਰਸ਼ਨ ਦਿਦਾਰੇ ਕਰਾਈਏ। ਮੈਂ ਸ਼ਾਇਦ ਸ਼ਬੀਰ ਭਾਜੀ ਨੂੰ ਦਿੰਦਾ, ਉਹ ਜ਼ਿਆਦਾ ਇਤਿਹਾਸ ਤੋਂ ਜਾਣੂ ਆ, ਤੁਹਾਡੇ ਨਾਲ ਸ਼ੇਅਰ ਕਰਨਗੇ। ਹਾਂਜੀ ਜੀ, ਗੁਰਪਿਆਰੀ ਸੰਗਤ ਜੀ, ਤੁਸੀਂ ਦੇਖੋ ਜਿਸ ਤਰ੍ਹਾਂ ਕਿ ਮੈਂ ਇਤਿਹਾਸ ਦਾ ਅਕਸਰ ਜ਼ਿਕਰ ਕਰਦਾ ਰਹਿੰਦਾ ਵਾਂ ਕਿ ਗੁਰੂ ਘਰ ਦੀ ਰਹਿਤ ਮਰਿਆਦਾ ਜਿਹੜੀ ਪਹਿਲੇ ਹੁੰਦੀ ਸੀ ਕਿ ਚਰਿੰਦ ਪਰਿੰਦ ਪੱਖੂ ਪੰਛੀ ਜਿਹੜੇ ਜਿੰਨੇ ਵੀ ਨੇ ਉਹਨਾਂ ਦੀ ਖੁਰਾਕ ਦਾ ਵੀ ਪ੍ਰਬੰਧ ਕੀਤਾ ਜਾਂਦਾ ਸੀ, ਔਰ ਉਹ ਪ੍ਰੈਕਟਿਸਿਸ ਜਿਹੜੀਆਂ ਨੇ ਪਾਕਿਸਤਾਨ ਦੇ ਜਿਹੜੇ ਫਾਰ ਏਰੀਆ ਜਿਹੜੇ ਵੱਡੇ ਸ਼ਹਿਰਾਂ ਤੋਂ ਬਾਹਰ ਜਿਹੜੇ ਗੁਰਦੁਆਰਾ ਸਾਹਿਬ ਨੇ ਉਹਨਾਂ ਦੇ ਵਿੱਚ ਅੱਜ ਵੀ ਕੀਤਾ ਜਾਂਦਾ। ਇਹ ਤੁਸੀਂ ਦੇਖੋ ਕਿ ਇਹ ਮਾਲਟਿਆਂ ਦਾ ਬਾਗ ਹੈ, ਔਰ ਦੂਸਰੇ ਪਾਸੇ ਮੈਂ ਤੁਹਾਨੂੰ ਦਿਖਾਉਂਦਾ ਵਾਂ ਜੀ, ਇਹ ਸਾਡੇ ਵੀਰ ਜਿਹੜੇ ਨੇ ਵਕਫ ਬੋਰਡ ਵੱਲੋਂ, ਪੰਜਾਬ ਗੌਰਮੈਂਟ ਵੱਲੋਂ, ਪੰਜਾਬ ਪੁਲਿਸ ਦੇ ਜਵਾਨ ਜਿਹੜੇ ਨੇ ਸਿਕਿਉਰਿਟੀ ਦੇ, ਔਰ ETPP ਵੱਲੋਂ ਵੀ ਜਿਹੜੀ ਸਿਕਿਉਰਿਟੀ ਹੈ ਉਹ ਦਿੱਤੀ ਜਾਂਦੀ ਹੈ। ਇਹ ਹਰ ਆਉਣ ਵਾਲੇ ਨੂੰ ਜਿਹੜਾ ਬਿਲਕੁਲ ਚੈੱਕ ਐਂਡ ਬੈਲੈਂਸ ਕਰਕੇ ਇਜਾਜ਼ਤ ਦਿੰਦੇ ਹੈ ਤਾਂ ਕਿ ਕੋਈ ਕਿਸੇ ਕਿਸਮ ਦਾ ਕੋਈ ਮਸਲਾ ਨਾ ਖੜਾ ਹੋ ਸਕੇ। ਅਸੀਂ ਕਹਾਂਗੇ ਥੈਂਕ ਯੂ ਦੋਨੋਂ ਡਿਪਾਰਟਮੈਂਟਸ ਦਾ, ਪੰਜਾਬ ਪੁਲਿਸ ਦਾ ਵੀ, ਔਰ ਨਾਲ ਹੀ ਨਾਲ ਵਕਫ ਬੋਰਡ ਜਿਹੜਾ ਉਹਨਾਂ ਦੇ ਜਿਹੜੇ ਬੰਦੇ ਨੇ ਉਹ ਬਹੁਤ ਚੁਕੰਨੀ ਡਿਊਟੀ ਕਰਦੇ ਨੇ। ਦੇਖੋ ਜੀ, ਉਸ ਤੋਂ ਬਾਅਦ ਮੈਂ ਗੱਲ ਕਰਾਂਗਾ ਕਿ ਅਮਰੂਦਾਂ ਦੇ ਮੁਤਲਕ ਜੀ, ਇੱਥੇ ਬਹੁਤ ਜ਼ਿਆਦਾ ਸਾਰੇ ਅਮਰੂਦ ਲਾਏ ਗਏ ਨੇ ਤਾਂ ਕਿ ਜਿਹੜਾ ਕਿ ਲੰਗਰ ਦੇ ਵਿੱਚ ਜਦੋਂ ਅਮਰੂਦ ਦਾ ਮੌਸਮ ਹੁੰਦਾ ਤਾਂ ਫਿਰ ਉਸ ਵੇਲੇ ਜਿਹੜੇ ਨੇ ਅਮਰੂਦ ਵੀ ਛਕਾਏ ਜਾਂਦੇ ਨੇ। ਇਹ ਬਿਲਕੁਲ ਜੀ, ਇਹ ਪੁਰਾਤਨ ਜਿਹੜੇ ਬੋਰਡ ਨੇ ਪੁਰਾਣੇ ਨੇ, ਇਹ ਉਹੀ ਲੱਗੇ ਹੋਏ ਨੇ ਗੁਰਦੁਆਰਾ ਸੱਚਾ ਸੌਦਾ, ਔਰ ਵੈਲਕਮ ਟੂ ETPP ਗੌਰਮੈਂਟ ਆਫ ਪਾਕਿਸਤਾਨ, ਉਹਨਾਂ ਵੱਲੋਂ ਜਿਹੜਾ ਉਹ ਵੈਲਕਮ ਕੀਤਾ ਜਾਂਦਾ। ਔਰ ਇਸ ਗੁਰਦੁਆਰੇ ਦੀ ਸਭ ਤੋਂ ਜ਼ਿਆਦਾ ਇੱਕ ਹੋਰ ਬੜੀ ਮਜ਼ੇਦਾਰ ਚੀਜ਼ ਹੈ, ਇੱਥੇ ਦੇ ਗੁਲਾਬ ਦੇ ਫੁੱਲ, ਇੱਥੇ ਦੀ ਸਬਜ਼ੀ ਦੇ ਛੋਟੇ ਛੋਟੇ ਖਿੱਤੇ ਲਾਏ ਹੋਏ ਇਹਨਾਂ ਨੇ, ਔਰ ਫਲਾਵਰ ਇਹਨਾਂ ਦੇ ਇੰਨੇ ਜ਼ਿਆਦਾ ਹੁੰਦੇ ਆ ਜਦੋਂ ਵਿਸਾਖੀ ਆਉਂਦੀ ਹੈ ਨਾ, ਨਾਲ ਦੀ ਨਾਲ ਤੁਸੀਂ ਇਹ ਦੇਖੋ ਗੁਲਾਬ ਦੇ ਪਿੱਛੇ ਇਹਨਾਂ ਨੇ ਲੇਮਨ ਗ੍ਰਾਸ ਜਿਹੜਾ ਟੀ ਹੁੰਦੀ ਹੈ ਉਹ ਵੀ ਇਹਨਾਂ ਨੇ ਲਾ ਕੇ ਰੱਖੀ ਹੈ ਤਾਂ ਕਿ ਜਦੋਂ ਕੋਈ ਸੰਗਤ ਆਵੇ ਅਤੇ ਅਗਰ ਕੋਈ ਗ੍ਰੀਨ ਟੀ ਛਕਣਾ ਚਾਹੁੰਦਾ, ਠੀਕ ਹੈ ਜੀ। ਆਹੋ ਜੀ, ਇਹ ਟੋਕਰੇ ਜਿਹੜੇ ਆ ਦੱਸ ਰਹੇ ਆ ਭਾਜੀ, ਬੜੇ ਖੁਸ਼ ਹੋ ਰਹੇ ਆ ਟੋਕਰੇ ਦੇ। ਆਹ ਦੇਖੋ ਜੀ, ਸਜਾਵਟ ਵਾਸਤੇ ਥੰਮ ਦੇ ਉੱਤੇ ਟੋਕਰਾ ਵਾ, ਵੀਡੀਓ ਉੱਪਰ ਕਰਕੇ ਦਿਖਾ ਦਿਓ ਮਾੜਾ ਜਿਹਾ। ਇਹਦੇ ਵਿੱਚ ਬੂਟੇ ਲਾਏ ਆ, ਹੁਣ ਤਾਂ ਜੇ ਬੂਟੇ ਨਵੇਂ ਲੱਗੇ ਆ, ਛੋਟੇ ਛੋਟੇ ਆ, ਜਦੋਂ ਖੇਲਣਗੇ। ਗੁਰੂ ਘਰ ਦੇ ਵਿੱਚ ਸਾਫ ਸਫਾਈ ਬਹੁਤ ਹੀ ਜ਼ਿਆਦਾ ਵਾ, ਨੰਬਰ ਤੇ ਆਇਆ ਜੀ ਇਹ ਗੁਰਦੁਆਰਾ ਸਾਫ ਸਫਾਈ ਚ ਪਾਕਿਸਤਾਨ ਦੇ ਵਿੱਚੋਂ। ਹਾਂਜੀ, ਤੇ ਹੈ ਵੀ ਹੈ ਜੀ, ਸਾਫ ਸਫਾਈ ਬਹੁਤ ਜ਼ਿਆਦਾ ਵਾ। ਔਰ ਤੁਸੀਂ ਦੇਖੋ ਜਿਵੇਂ ਭਾਜੀ ਨੇ ਗੱਲ ਕੀਤੀ ਆ ਬਾਗਾਂ ਦੀ, ਉਹ ਦੇਖੋ ਟੋਕਰੇ ਆਪਣੇ ਵਿੱਚ ਵੀ, ਉਹ ਜਿਹੜੇ ਟੋਕਰੇ ਸਾਰੇ ਪਏ ਹੋਏ ਆ ਉਹਨਾਂ ਦੇ ਵਿੱਚ ਮਿੱਟੀ ਭਰ ਕੇ ਤੇ ਫੁੱਲ ਲਾਏ ਹੋਏ ਆ, ਜਿਹੜਾ ਸਮਾਂ ਆਉਣ ਤੇ ਖਿੜਨਗੇ। ਉਧਰ ਲੰਗਰ ਹਾਲ ਆ ਜੀ ਗੁਰਦੁਆਰਾ ਸਾਹਿਬ, ਜਦੋਂ ਵੱਡਾ ਸਮਾਗਮ ਹੁੰਦਾ ਵਾ ਉਦੋਂ ਖੁੱਲਦਾ। ਅੱਗੇ ਸਫੈਦਿਆਂ ਦੇ ਵੱਡੇ ਵੱਡੇ ਦਰਖਤ ਆ, ਤੇ ਹੌਲੀ ਹੌਲੀ ਅਸੀਂ ਗੁਰੂ ਸਾਹਿਬ ਵੱਲ ਜਾ ਰਹੇ ਹਾਂ। ਹਾਂਜੀ, ਆਹ ਦੇਖੋ ਕਿਆਰੀ ਜੀ, ਜਿਹੜੀ ਕਿ ਬਹੁਤ ਸੋਹਣਾ ਇੱਟਾਂ ਲਾ ਕੇ ਰਸਤਾ ਬਣਾਇਆ ਹੋਇਆ ਚੌੜਾ, ਕਿ ਜਿਹੜਾ ਕਿ ਬਹੁਤ ਜ਼ਿਆਦਾ ਸੰਗਤ ਵੀ ਆਵੇ ਅਤੇ ਉਹ ਸੰਗਤ ਨੂੰ ਜਿਹੜਾ ਵਾ ਇੱਥੇ ਉਹ ਅਕੋਮੋਡੇਟ ਕਰ ਸਕਦੇ ਹਾਂ। ਬਹੁਤ ਸੋਹਣੇ ਜੀ, ਔਰ ਪਿਓਰ ਨਿਸ਼ਾਨ ਜਿਹੜਾ ਕਲਰ ਜਿਹੜਾ ਉਹ ਸਾਰਾ ਉਹੀ ਕੀਤਾ ਹੋਇਆ ਜਿਹੜਾ ਕਿ ਆਹ ਜੀ ਲੰਗਰ ਹਾਲ ਦੀ ਸੇਵਾ ਜੀ। ਹਾਂਜੀ ਦੱਸੋ, ਇਹ ਲੰਗਰ ਹਾਲ ਆ ਜੀ, ਆਹ ਦੇਖੋ ਸੱਚਾ ਸੌਦਾ ਗੁਰੂ ਕੇ ਲੰਗਰ। ਅਤੇ ਗੁਰੂ ਪਿਆਰੀ ਸਾਧ ਸੰਗਤ ਜੀ, ਭਾਜੀ ਨੇ ਵੀ ਤੁਹਾਡੇ ਨਾਲ ਸ਼ੇਅਰ ਕੀਤਾ, ਤੁਸੀਂ ਜਾਣਦੇ ਵੀ ਹੋ, ਇਸੀ ਸਥਾਨ ਆ ਜਿੱਥੋਂ ਗੁਰੂ ਸਾਹਿਬ ਨੇ ਪਹਿਲੀ ਵਾਰ ਉਸ ਸਮੇਂ 20 ਰੁਪਏ ਦਾ ਲੰਗਰ ਲਾਇਆ, ਔਰ ਜਿਹਨੂੰ ਅਸੀਂ ਅੱਜ ਵੀ ਰੋਜ਼ ਛਕਦੇ ਹਾਂ ਅਤੇ ਆਪਣੇ ਧੰਨ ਭਾਗ ਸਮਝਦੇ ਹਾਂ, ਔਰ ਜਿਹੜਾ ਰਹਿੰਦੀ ਦੁਨੀਆਂ ਤੱਕ ਚੱਲਦਾ ਰਹੇਗਾ ਹਰ ਲੋੜਵੰਦ ਲਈ। ਜੁਮੇਰਾਤ ਨੂੰ ਤੇ ਜੁਮੇ ਨੂੰ ਮੁਸਲਮਾਨ ਸੰਗਤ ਜਿਹੜੀ ਹੁੰਮ ਹੁੰਮਾ ਕੇ ਆਉਂਦੀ ਹੈ ਜੀ। ਹਾਂਜੀ, ਆਪਾਂ ਹੁਣ ਅੱਗੇ ਅੱਗੇ ਜਿਵੇਂ ਜਾਵਾਂਗੇ ਨਾਲ ਦਰਸ਼ਨ ਕਰਾਉਂਦੇ ਹਾਂ। ਉੱਥੇ ਜਦੋਂ ਆਪਾਂ ਗੱਲ ਕਰ ਰਹੇ ਸੀ ਪਹਿਲਾਂ ਗ੍ਰੰਥੀ ਸਿੰਘ ਵੀਰਾਂ ਨਾਲ, ਉੱਥੋਂ ਪਤਾ ਲੱਗਾ ਕਿ ਜਿਹੜਾ ਸ਼ੁੱਕਰਵਾਰ ਨੂੰ ਇੱਥੇ ਜੁੰਮੇ ਦੇ ਦਿਨ ਹੁੰਦਾ ਵਾ, ਉਦੋਂ ਇੱਥੋਂ ਜਿਹੜੇ ਅਸੀਂ ਟਾਊਨ 'ਚ ਖੜ੍ਹੇ ਹਾਂ ਜਿਹਨੂੰ ਫਰੂਕਾਬਾਦ ਕਹਿੰਦੇ ਆ, ਅਤੇ ਲਾਗੇ ਸ਼ੇਖੂਪੁਰਾ, ਮਾਫ਼ ਕਰਨਾ ਅਸੀਂ ਸ਼ੇਖੂਪੁਰਾ ਗਏ ਸੀਗੇ, ਤੁਹਾਡੇ ਨਾਲ ਲਾਈਵ ਨਹੀਂ ਹੋ ਸਕੇ ਪਹਿਲਾਂ,
ਕੁਛ ਕਾਰਨਾਂ ਕਰਕੇ, ਪਰ ਉਹ ਸ਼ੇਖੂਪੁਰਾ ਜਿਹੜਾ ਅਸੀਂ ਬਚਪਨ 'ਚ ਪੜ੍ਹਿਆ ਸੀਗਾ, ਜਦੋਂ ਅਸੀਂ ਗੁਰੂ ਨਾਨਕ ਦੇਵ ਜੀ ਦੇ ਬਾਰੇ ਲੇਖ ਪੜ੍ਹਦੇ ਸੀ ਕਿ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਵਾ ਉਹ ਰਾਏ ਭੋਏ ਦੀ ਤਲਵੰਡੀ ਜ਼ਿਲ੍ਹਾ ਸ਼ੇਖੂਪੁਰਾ ਸੀ, ਉੱਥੇ ਦਰਸ਼ਨ ਮਿਲੇ ਹੋਏ ਆ ਅਤੇ ਉਹ ਵੀ ਅਸੀਂ ਜਾ ਕੇ ਆਏ ਹਾਂ। ਇੱਥੋਂ 20 ਕਿਲੋਮੀਟਰ ਦੂਰ ਆ ਅਤੇ ਹਾਂਜੀ, ਇੱਥੇ ਬਹੁਤ ਹੀ ਜ਼ਿਆਦਾ ਤਾਦਾਦ ਵਿੱਚ ਜਿਹੜੇ ਆਪਣੇ ਮੁਸਲਮਾਨ ਵੀਰ ਆਉਂਦੇ ਹਨ, ਜਿਹੜੇ ਗੁਰੂ ਨਾਨਕ ਦੇਵ ਜੀ ਦੇ ਨਾਲ ਸ਼ਰਧਾ ਰੱਖਦੇ ਹਨ, ਦਰਸ਼ਨ ਮੇਲੇ ਕਰਦੇ ਹਨ ਅਤੇ ਜਿਹੜੇ ਗੁਰੂ ਸਾਹਿਬ ਦੇ ਘਰੋਂ ਆਪਣੀ ਖੁਸ਼ੀਆਂ ਪ੍ਰਾਪਤ ਕਰਦੇ ਹਨ, ਅਤੇ ਉਹਨਾਂ ਦੇ ਵੀ ਧੰਨ ਭਾਗ, ਸਾਡੇ ਵੀ ਧੰਨ ਭਾਗ। ਇਹ ਉਹ ਫੋਟੋ ਹੈ ਜੀ ਜਿਹੜੀ ਅਸੀਂ ਸਾਰਿਆਂ ਨੇ ਦੇਖੀ ਹੋਈ ਹੈ ਅਤੇ ਸਾਡੇ ਮਨਾਂ ਦੇ ਵਿੱਚ ਵਸੀ ਹੋਈ ਹੈ। ਬਹੁਤ ਵਾਰ ਅਸੀਂ ਇਹ ਫੋਟੋ ਦਾ ਸਾਨੂੰ ਐਕਚੁਅਲੀ ਪਤਾ ਵੀ ਨਹੀਂ ਹੁੰਦਾ ਕਿ ਕਿੱਥੋਂ ਦੀ ਹੈ, ਪਰ ਫੋਟੋ ਸਾਡੇ ਮਨਾਂ 'ਚ ਵਸੀ ਹੋਈ ਹੁੰਦੀ ਹੈ। ਇਹ ਉਹ ਸਥਾਨ ਆ ਜੀ ਜਿਹੜੀ ਦਰਸ਼ਨੀ ਡਿਉੜੀ ਹੈ ਜੀ ਗੁਰਦੁਆਰਾ ਸਾਹਿਬ ਦੀ, ਇਹ ਡਿਉੜੀ ਅੱਗੇ ਬਣੀ ਹੋਈ ਅਤੇ ਗੁਰਦੁਆਰਾ ਸਾਹਿਬ 'ਤੇ ਜਿਹੜੀ ਪੌੜੀਆਂ ਤੁਹਾਨੂੰ ਦਿਖ ਰਹੀਆਂ ਵਾ ਬਹੁਤ ਹੀ ਸੋਹਣੀਆਂ ਸਾਫ਼ ਸੁੰਦਰੀਆਂ ਬਣੀਆਂ ਹੋਈਆਂ। ਉੱਥੋਂ ਅੱਗੇ ਚੱਲ ਕੇ ਅੰਦਰ ਗੁਰਦੁਆਰਾ ਸਾਹਿਬ ਹੈ, ਉੱਤੇ ਬਾਣੀ ਲਿਖੀ ਹੈ ਜੀ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਗੁਰਦੁਆਰਾ ਸੱਚਾ ਸੌਦਾ ਸੱਚ ਸ਼ਾਹ ਹਮਾਰਾ ਤੂੰ ਧਣੀ ਸਭ ਜਗਤ ਵਣਜਾਰਾ ਰਾਮ ਰਾਜੇ। ਅੱਗੇ ਲਿਖਿਆ ਜੀ, ਇੱਕ ਓਅੰਕਾਰ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਇਆ ਸੋਇਆ ਸੋਹਿਆ ਲਿਖਿਆ। ਚਲੋ ਅਤੇ ਆਹ ਅੱਗੇ ਵੈਲਕਮ ਦਾ ਬਹੁਤ ਵੱਡਾ ਬੋਰਡ ਲੱਗਾ ਹੋਇਆ ਜੀ, ਪੱਕਾ ਬਣਿਆ ਹੋਇਆ ਵਾ। ਆਹ ਦੇਖੋ ਹਾਂਜੀ, ਰੁੱਖ ਕਿੰਨੀ ਰਮਣੀਕ ਸਥਾਨ ਹੈ ਜੀ ਸਫੈਦਿਆਂ ਦੇ। ਆਹ ਭਾਅ ਜੀ ਸਫੈਦਿਆਂ ਦੇ ਵਿੱਚ ਕਿਹੜਾ ਰੁੱਖ ਆ ਉਹ? ਇੱਕ ਬੋਰਡ ਵੈਸੇ ਇੱਥੇ ਕਾਫੀ ਤੁਹਾਨੂੰ ਮਿਲ, ਜਿੱਥੇ ਜਿੱਥੇ ਗੁਰੂ ਘਰਾਂ ਦੀਆਂ ਨਿਸ਼ਾਨੀਆਂ ਜਾਂ ਇਤਿਹਾਸ ਦੀਆਂ ਨਿਸ਼ਾਨੀਆਂ ਵਾ ਪੁਰਾਤਨ, ਇੱਥੇ ਬੋਰਡ ਅਕਸਰ ਮਿਲ ਜਾਂਦੇ ਆ ਉੱਥੇ, ਤੇ ਆਈਡੈਂਟੀਫਿਕੇਸ਼ਨ ਹੈ ਖਾਲਸਾ ਜੀ, ਖਾਲਸਾ ਦੇ ਸਥਾਨਾਂ ਦੀ। ਉਧਰ ਸਰੋਵਰ ਹੈ ਜੀ, ਹਾਂਜੀ ਜੀ, ਇਸ ਪਾਸੇ ਸਰੋਵਰ ਹੈ, ਜਦੋਂ ਸੰਗਤ ਆਉਂਦੀ ਹੈ ਤੇ ਉਸ ਵੇਲੇ ਇਹਨੂੰ ਭਰਿਆ ਜਾਂਦਾ, ਅਸੀਂ ਛੱਤ ਤੋਂ ਦਿਖਾਵਾਂਗੇ ਜਦੋਂ ਅਸੀਂ ਉੱਤੇ ਜਾਂਦੇ ਹਾਂ। ਇਹ ਦਰਸ਼ਨੀ ਡਿਉੜੀ ਹੈ ਜੀ, ਔਰ ਇਹ 3 ਮੰਜ਼ਿਲਾ ਹੈ ਜੀ, ਦਰਸ਼ਨੀ ਡਿਉੜੀ, ਔਰ ਦਰਸ਼ਨੀ ਡਿਉੜੀ ਦੇ ਉੱਤੇ ਤੁਸੀਂ ਦੇਖ ਲਓ ਗਰਾਊਂਡ ਫਲੋਰ, ਫਸਟ ਫਲੋਰ, ਸੈਕਿੰਡ ਫਲੋਰ, ਥਰਡ ਫਲੋਰ। ਉਹਦੇ ਬਾਵਜੂਦ ਜਦੋਂ ਇੱਥੇ ਨਾਨਕ ਨਾਮ ਲੇਵਾ ਜਾਂ ਕਹਿ ਲਓ ਤੁਸੀਂ ਕਿ ਜਿਹੜੇ ਆਉਂਦੇ ਆ ਆਪਣਾ ਸਿੰਧ ਤੋਂ ਸੰਗਤ ਆਉਂਦੀ ਹੈ ਤਾਂ ਇੱਥੇ ਥੋੜ ਪੈ ਜਾਂਦੀ ਹੈ ਜੀ ਜਗ੍ਹਾ ਦੀ, ਇੰਨੇ ਲੋਕ ਆਉਂਦੇ ਆ ਇੱਥੇ ਜੀ ਮੱਥਾ ਟੇਕਣ ਵਾਸਤੇ। ਔਰ ਮੁਸਲਿਮ ਵੀਰ ਵੀ ਦੱਸ ਰਹੇ ਹੈ ਕਿ ਬੜੀ ਸ਼ਰਧਾ ਨਾਲ ਇੱਥੇ ਆਉਂਦੇ ਨੇ ਔਰ ਬਹੁਤ ਹੀ ਆਪਣੇ ਮਾਨ ਸਨਮਾਨ ਦੇ ਨਾਲ ਆਉਂਦੇ ਨੇ। ਵੀਰੋ ਉਹ ਬਹੁਤੀ ਨਹੀਂ ਚੱਲ ਰਹੀ ਵੀਡੀਓ ਅੱਗੇ, ਆ ਪਲੀਜ਼ ਤੁਹਾਡੇ ਤੋਂ ਰਿਕੁਐਸਟ ਹੈ ਜੀ, ਅਸੀਂ ਹੁਣ ਅੰਦਰ ਚੱਲੇ ਹਾਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਅਤੇ ਪਲੀਜ਼ ਰਿਕੁਐਸਟ ਕਰੋ ਸਾਰਿਆਂ ਤੋਂ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈ ਨਾ ਇਹਨੂੰ ਅੱਗੇ ਫੈਲਾਓ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਸੰਗਤ ਹੈ ਉਹ ਦੇਖ ਸਕੇ, ਇਹਦੇ ਦਰਸ਼ਨ ਦੀਦਾਰੇ ਕਰ ਸਕੇ ਜੀ। ਸਾਡਾ ਹੋਰ ਕੋਈ ਉਹ ਨਹੀਂ ਹੈਗਾ ਕਿ ਵੀ ਕੋਈ ਇਹਦੀ ਵਿਊਇੰਗ ਜ਼ਿਆਦਾ ਹੋਵੇ, ਲੇਕਿਨ ਸਿਰਫ ਇਹ ਕਿ ਦਰਸ਼ਨ ਦੀਦਾਰੇ ਜਿਹੜੇ ਹੈ ਉਹ ਸੰਗਤ ਜਿਹੜੀ ਖੁੱਲ੍ਹੇ ਦਰਸ਼ਨ ਦੀਦਾਰੇ ਦੀ ਗੱਲ ਕਰਦੀ ਹੈ ਸੰਗਤ, ਤਾਂ ਅਸੀਂ ਇਹੀ ਕਹਾਂਗੇ ਕਿ ਪਲੀਜ਼ ਪਲੀਜ਼ ਪਲੀਜ਼, ਇਹ ਤੁਹਾਡੇ ਹੱਥ ਹੈ, ਕਲਿੱਕ ਤੁਹਾਡੇ ਹੱਥ ਹੈ ਜੀ ਬੰਦਾ। ਆਪਾਂ ਰੋਜ਼ 50 ਵੀਡੀਓ 50 ਲਿੰਕਸ ਸ਼ੇਅਰ ਕਰਦੇ ਹਾਂ, ਤਾਂ ਪਲੀਜ਼ ਗੁਰੂ ਪਿਆਰੀ ਸੰਗਤ ਜੀ ਇਹ ਗੁਰੂ ਦੇ ਨਾਮ ਦਿੱਤੇ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਇਹ ਅਸਲ ਜਿਹੜੇ ਸਥਾਨ ਆ ਜਿਹੜੇ ਕਿ ਇਤਿਹਾਸਿਕ ਸਥਾਨ ਨੇ ਉਹਨਾਂ ਦੇ ਬਾਰੇ 'ਚ ਲੋਕ ਜਾਣਕਾਰੀ ਲੈ ਸਕਣ ਜੀ। ਬਕਾਇਦਾ ਤੌਰ 'ਤੇ ਨੋਟੀਫਿਕੇਸ਼ਨ ਹੈ ਜੀ, ਇੱਥੇ ਸਿਰ ਢੱਕ ਕੇ ਜਾਣਾ, ਅੱਗੇ ਜੁੱਤੀਆਂ ਲਾ ਕੇ ਜਾਣੀਆਂ ਜੀ, ਔਰ ਬਹੁਤ ਹੀ ਪਿਆਰਾ ਤਰੀਕੇ ਦੇ ਨਾਲ ਜਿਹੜਾ ਤੁਸੀਂ ਦੇਖੋ ਚੰਨ ਧੋਣ ਜਿਹੜਾ ਹੱਥ ਧੋਣ ਵਾਸਤੇ ਅਲੱਗ ਜਗ੍ਹਾ ਹੈ ਜੀ, ਠੀਕ ਹੈ ਜੀ। ਕਲਰ ਪੂਰਾ ਜਿਹੜਾ ਕਿ ਕਹਿ ਲਓ ਤੁਸੀਂ ਕਿ ਖਾਲਸਾ ਦਾ ਕਲਰ ਹੈ ਉਹ ਹਰ ਚੀਜ਼ ਦੇ ਉੱਤੇ ਤੁਹਾਨੂੰ ਇਸਰਿਆ ਹੋਇਆ ਨਜ਼ਰ ਆਏਗਾ। ਬਲੂ ਅਤੇ ਜਿਹੜਾ ਕੇਸਰੀ ਰੰਗ ਹੈ ਉਹ ਬਹੁਤ ਜ਼ਿਆਦਾ ਯੂਜ਼ ਕੀਤਾ ਗਿਆ ਹਰ ਚੀਜ਼ ਦੇ ਉੱਤੇ, ਕਲਰ ਤੁਸੀਂ ਦੇਖ ਲਓ ਕਿ ਓਰਿਜਿਨਲ ਉਹੀ ਹੈ ਜੀ। ਇੱਥੇ ਬਹੁਤ ਹੀ ਜੀ ਆਨੰਦ ਵਾਲੀ ਜਗ੍ਹਾ ਹੈ ਜੀ ਇਹ, ਤੁਸੀਂ ਮੈਂ ਕਹਾਂਗਾ ਕਿ ਜ਼ਰੂਰ ਜਦੋਂ ਤੁਹਾਡਾ ਮੌਕਾ ਮਿਲੇ ਪਾਕਿਸਤਾਨ ਆਉਣ ਦਾ ਕਿ ਤੁਸੀਂ ਇਸ ਸਥਾਨ ਦੇ ਉੱਤੇ ਜ਼ਰੂਰ ਆਓ। ਲਓ ਜੀ ਓਰਿਜਿਨਲ ਪੁਰਾਣੀ ਫੁਲਕਾਰੀ ਜਿਹੜੀ ਹੈ ਬਿਲਕੁਲ ਜ਼ਰਾ ਬਰਾਬਰ ਵੀ ਨਹੀਂ ਕਹਿ ਲਓ ਤੁਸੀਂ। ਗੁਰੂ ਪਿਆਰਿਓ, ਇਹ ਦਰਸ਼ਨੀ ਡਿਉੜੀ ਆ ਜਿੱਥੋਂ ਆਪਾਂ ਹੁਣ ਅੰਦਰ ਜਾਣ ਲੱਗੇ ਹਾਂ,
ਤੇ ਨਾਲ ਹੀ ਇੱਕ ਨਾ ਹੁਣੇ ਮੇਰੀ ਨਜ਼ਰ ਪਈ ਇੱਕ ਬਹੁਤ ਸੋਹਣਾ ਇੱਥੇ ਇੱਕ ਲੱਗਿਆ ਹੋਇਆ ਇਸ਼ਤਿਹਾਰ ਪੰਜ ਕਕਾਰਾਂ ਬਾਰੇ, ਬਹੁਤ ਹੀ ਸੰਖੇਪ ਅਤੇ ਬਹੁਤ ਹੀ ਵਧੀਆ। ਮੈਂ ਚਾਹੂੰਗਾ ਵੀਰ ਜੀ ਉਹਦੇ ਉੱਤੇ ਇੱਕ ਮਿੰਟ ਧਿਆਨ ਰੱਖਣ, ਅਤੇ ਮੈਂ ਤੁਹਾਨੂੰ ਪੜ੍ਹ ਕੇ ਵੀ ਦੱਸ ਦਿੰਦਾ। ਕੇਸ, ਕੇਸ ਕੁਦਰਤੀ ਚਿੰਨ੍ਹ ਹੈ। ਵਾਹਿਗੁਰੂ ਦੀ ਰਜ਼ਾ ਵਿੱਚ ਰਹਿੰਦੇ ਹੋਏ ਆਪਣੇ ਤਨ ਦੇ ਕਿਸੇ ਵੀ ਥਾਂ ਤੋਂ ਕੇਸ ਨਾ ਕਟਾਉਣਾ। ਦੂਜਾ ਹੈ ਜੀ ਕੰਘਾ, ਸਿਰ ਦੇ ਕੇਸ ਸਾਫ਼ ਕਰਨ ਲਈ ਹੈ। ਤੀਜਾ ਜੀ ਕੜਾ, ਸਿੱਖ ਦਾ ਹੱਥ ਕਿਸੇ ਦੀ ਇੱਜ਼ਤ ਅਤੇ ਕਿਸੇ ਦੇ ਹੱਕ ਉੱਪਰ ਨਾ ਜਾਵੇ। ਧਾਗਾ, ਤਵੀਜ਼, ਮੜੀ ਮਸਾਣੀ 'ਤੇ ਯਕੀਨ ਨਾ ਰੱਖੇ। ਕਿਰਪਾਨ, ਕਿਰਪਾਨ ਦੀਨ ਦੁਖੀਆਂ ਅਤੇ ਧਰਮ ਦੀ ਰੱਖਿਆ ਕਰਨ ਅਤੇ ਅਣਖ ਭਰਿਆ ਜੀਵਨ ਬਤੀਤ ਕਰਨ ਲਈ ਹੈ। ਅਤੇ ਕਛਹਿਰਾ, ਕਛਹਿਰਾ ਜੱਤ ਸੱਤ ਦਾ ਪ੍ਰਤੀਕ ਹੈ ਜੀ। ਬਹੁਤ ਵਧੀਆ ਜੀ, ਮੈਂ ਤੁਹਾਨੂੰ ਹੁਣ ਦੱਸਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉੱਤੇ ਲਿਖਿਆ ਹੈ ਉਰਦੂ ਦੇ ਵਿੱਚ, ਠੀਕ ਹੈ ਜੀ। ਬਿਲਕੁਲ, ਸਿੱਖ ਕੀ ਪਾਂਚ ਨਿਸ਼ਾਨੀਆਂ, ਕੇਸ, ਬਾਲ, ਅੱਲਾ ਕੀ ਰਜ਼ਾ ਕੋ ਮਾਨਤੇ ਹੋਏ ਆਪਣੇ ਜਿਸਮ ਕੇ ਕਿਸੀ ਵੀ ਹਿੱਸੇ ਸੇ ਕੋਈ ਬਾਲ ਨਹੀਂ ਕਟਵਾਨਾ। ਕੰਘਾ, ਬਾਲੋਂ ਕੀ ਸਫਾਈ ਕਾ ਖਾਸ ਖਿਆਲ ਰੱਖਣਾ। ਕੜਾ, ਤੋਹਮਤ ਪ੍ਰਸਤੀ ਸੇ ਨਿਜਾਤ ਔਰ ਇਮਾਨ ਕੀ ਮਜ਼ਬੂਤੀ ਕੇ ਲੀਏ। ਕਿਰਪਾਨ, ਮਜ਼ਲੂਮ ਕੀ ਹਿਫਾਜ਼ਤ ਔਰ ਜ਼ਾਲਮ ਕੋ ਰੋਕਨੇ ਕੇ ਲੀਏ। ਕਛਰਾ, ਸ਼ਰਮੋ ਹਯਾ ਔਰ ਅੱਲਾ ਕਾ ਕਿਰਦਾਰ ਮਜ਼ਹਰ। ਦਰਸ਼ਨੀ ਡਿਊੜੀ ਦੀ ਇਨਸਾਈਡ ਸਜਾਵਟ ਹੋਈ ਹੈ ਇੱਥੇ। ਹਾਂਜੀ ਜੀ, ਕੀ ਨਾਮ ਜੀ ਵੀਰ ਜੀ ਸੇਵਾ ਕਰਦੇ ਨੇ ਇੱਥੇ? ਸਾਹਿਬ ਦਿਆਲ ਸਿੰਘ। ਸਾਹਿਬ ਦਿਆਲ ਸਿੰਘ ਜੀ, ਆਹ ਦੇਖੋ ਜੀ, ਉਸ ਤੋਂ ਇਲਾਵਾ ਵੀ ਜਿਹੜੀ ਹੈ ਇਹ ਬਕਾਇਦਾ ਤੌਰ ਦੇ ਉੱਤੇ ਲਿਖਿਆ ਗਿਆ ਜੀ ਕਿ ਯਹਾਂ ਸੇ ਆਗੇ ਨੰਗੇ ਸਰ ਜਾਣਾ ਮਨਾ ਹੈ, ਬਰਾਹੇ ਮਿਹਰਬਾਨੀ ਸਰ ਪਰ ਟੋਪੀ ਜਾਂ ਰੁਮਾਲ ਰੱਖ ਕਰ ਜਾਏ, ਬਰਾਹੇ ਮਿਹਰਬਾਨੀ ਜੁਰਾਬ ਸੌਕਸ ਜਿਹੜੀਆਂ ਨੇ ਉਹ ਵੀ ਲਾ ਕੇ ਜਿਹੜਾ ਜਾਓ ਜੀ। ਇਹ ਪੁਰਾਤਨ ਜਿਹੜੀਆਂ ਸੇਵਾ ਕਰਵਾਈਆਂ ਨੇ ਉਹ ਲੱਗੀਆਂ ਹੋਈਆਂ ਨੇ। ਜਿਵੇਂ ਕਿਲਿਆਂ ਨੂੰ ਬਹੁਤ ਮਜ਼ਬੂਤ ਅਤੇ ਵੱਡਾ ਇੱਕ ਦਰਵਾਜ਼ਾ ਲੱਗਾ ਹੁੰਦਾ, ਉੱਦਾਂ ਲਿਖਿਆ ਸਤਨਾਮ ਗੁਰਦੁਆਰਾ ਸੱਚਾ ਸੌਦਾ ਵਾਹਿਗੁਰੂ। ਇਹ ਹੈ ਜੀ ਸੱਚਾ ਸੌਦਾ, ਜਿੱਥੋਂ ਗੁਰੂ ਸਾਹਿਬ ਨੇ ਪਹਿਲੀ ਵਾਰ ਸੱਚੀ ਹੀ ਸੱਚ ਦਾ ਸੌਦਾ ਕੀਤਾ, ਅਤੇ ਜਿਹੜੇ ਗੁਰੂ ਸਾਹਿਬ ਨੂੰ ਪੈਸੇ ਦਿੱਤੇ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਵੱਲੋਂ ਸੀਗੇ। ਉਹ ਪੈਸੇ ਉਹਨਾਂ ਨੇ ਜਦੋਂ ਇੱਥੇ, ਕਿਉਂਕਿ ਜਿਹੜੀ ਮੰਡੀ ਸੀ ਉਹ ਸਿਰਫ ਇੱਥੋਂ 3 ਕੁ ਕਿਲੋਮੀਟਰ ਆ ਜਿੱਥੇ ਉਹ ਆਏ ਸੀ ਉਸ ਵੇਲੇ ਸੌਦਾ ਕਰਨ, ਪਰ ਇਹ ਜੰਗਲ ਦੇ ਵਿੱਚੋਂ ਜਦੋਂ ਨਿਕਲਦਿਆਂ ਹੋਇਆ ਉਹਨਾਂ ਨੇ ਦੇਖਿਆ ਕਿ ਰੱਬ ਨੂੰ ਪਿਆਰ ਕਰਨ ਵਾਲੇ ਇਹ ਸਾਧੂ ਜਿਹੜੇ ਆ ਭੁੱਖੇ ਬੈਠੇ ਆ ਪ੍ਰਸ਼ਾਦੇ ਤੋਂ ਬਿਨਾਂ, ਅਤੇ ਉਹਨਾਂ ਨੇ ਉੱਥੋਂ ਉਸੇ ਮੰਡੀ 'ਚੋਂ ਹੀ ਸਾਰਾ ਸੌਦਾ ਖਰੀਦ ਕੇ ਅਤੇ ਉਹਨਾਂ ਵਾਸਤੇ ਲੰਗਰ ਲਾ ਦਿੱਤਾ, ਜਿਹਦੇ ਉੱਤੇ ਆਪਾਂ ਇਤਿਹਾਸ 'ਚ ਜਾਣਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਨੂੰ ਜਾ ਕੇ ਝਿੜਕਾਂ ਵੀ ਪਈਆਂ। ਪਰ ਇਹ ਸੱਚਾ ਸੌਦਾ ਸੀਗਾ ਜੀ ਜਿਹੜਾ ਉਦੋਂ ਤੋਂ ਚੱਲਿਆ, ਅਤੇ ਅੱਜ ਅਸੀਂ ਉਸ ਦੇ ਨਾਲ। ਹਾਂਜੀ, ਆਓ ਜੀ ਗੁਰੂ ਪਿਆਰੀ ਸੰਗਤ ਜੀ, ਅਸੀਂ ਤੁਹਾਨੂੰ ਸੱਜੇ ਔਰ ਖੱਬੇ ਜਿਹੜੀ ਹੈ ਦਰਸ਼ਨੀ ਡਿਉੜੀ ਹੈ ਉਹ ਡੈਕੋਰ ਕੀਤੀ ਗਈ ਹੈ ਜੀ। ਆਉਣ ਵਾਲੀ ਸੰਗਤ ਨੂੰ ਵੈਲਕਮ ਕੀਤਾ ਜਾਂਦਾ ਜੀ। ਦੋਵਾਂ ਪਾਸੇ ਰੂਮ ਬਣੇ ਹੋਏ ਨੇ, ਔਰ ਸਾਹਮਣੇ ਇਹ ਇਤਿਹਾਸਕ ਜਿਹੜੀ ਬੇਰੀ ਹੈ ਔਰ ਨਾਲ ਹੀ ਨਾਲ ਉਹ ਵਣ ਦਾ ਦਰਖਤ ਹੈ ਕਿ ਜਿਹਦੇ ਥੱਲੇ ਬੈਠ ਕੇ ਗੁਰੂ ਮਹਾਰਾਜ ਨੇ ਸਾਧੂਆਂ ਨੂੰ, ਫਕੀਰਾਂ ਨੂੰ, ਔਰ ਜਿਹੜੇ ਉਹ ਲੋਕ ਸਨ ਉਸ ਵੇਲੇ ਦੇ ਜਿਹੜੇ ਭੁੱਖੇ ਸਨ, ਜਿਹੜੇ ਕਿ ਜਿਨ੍ਹਾਂ ਨੂੰ ਰੋਟੀ ਕੋਈ ਨਹੀਂ ਸੀ ਮਿਲ ਰਹੀ ਖਾਣ ਨੂੰ, ਪ੍ਰਸ਼ਾਦੇ ਨਹੀਂ ਸੀ ਲੱਭ ਰਹੇ ਖਾਣ ਨੂੰ, ਅਤੇ ਉਹਨਾਂ ਨੂੰ ਇਸ ਜੰਗਲ ਬੀਆਬਾਨ ਦੇ ਵਿੱਚ ਇਸ ਦੋ ਰੁੱਖਾਂ ਦੇ ਥੱਲੇ ਜਿਹੜਾ ਉਹ ਅੱਜ ਵੀ ਰੁੱਖ ਬਾਕੀ ਨੇ, ਇੱਕ ਬੇਰੀ ਦਾ ਔਰ ਇੱਕ ਜਿਹੜਾ ਉਹ ਹੈ ਵਣ ਦਾ। ਵਣ ਵਣ ਦਾ ਦਰਖਤ ਕਿਹਾ ਜਾਂਦਾ ਕਿ ਜਿਹਦੀ ਲੱਕੜ ਕਦੀ ਵੀ ਕੋਈ ਵੀ ਹਿੱਸਾ ਲੱਕੜ ਦਾ ਸਿੱਧਾ ਨਹੀਂ ਹੋ ਸਕਦਾ ਜੀ। ਵਣ ਵਣ ਦੇ ਮੁਤਲਕ ਪੰਜਾਬੀ ਦੀ ਇੱਥੇ ਇੱਕ ਜਿਹੜੀ ਹੈ ਅਲ ਬਹੁਤ ਮਸ਼ਹੂਰ ਹੈ ਕਿ ਵਣ ਵਣ ਜਿਹੜਾ ਇਹ ਹੈ ਜੀ ਉਹ ਜਗ੍ਹਾ ਜਿਹੜੀ ਹੈ। ਹਾਂਜੀ ਜੀ, ਬੇਰ ਵੀ ਹੈਗੇ ਆ ਜੀ ਛੋਟੇ ਛੋਟੇ। ਆਓ ਤੁਹਾਨੂੰ ਅਸੀਂ ਛੋਟੇ ਛੋਟੇ ਬੇਰ ਵੀ, ਖਾਸ ਕਰਕੇ ਜਿਹੜਾ ਕਹਿ ਰਹੇ ਸੀ ਨਾ ਸਰੋਵਰ ਸਾਹਿਬ ਦੀ ਗੱਲ ਕਰ ਰਹੇ ਸਾਂ ਅਸੀਂ, ਸਰੋਵਰ ਸਾਹਿਬ ਦੱਸਦੇ ਆ ਜੀ ਬਿਲਕੁਲ ਅਸਲ ਹਾਲਤ ਦੇ ਵਿੱਚ ਹੈ। ਔਰ ਸਿੰਘ ਸਭਾ ਮੂਵਮੈਂਟ ਦੇ ਵਿੱਚ ਜਿਹੜੇ ਗੁਰਦੁਆਰੇ ਜਿਹੜੇ ਸਨ ਜਿਨ੍ਹਾਂ ਨੂੰ ਠੀਕ ਕੀਤਾ ਗਿਆ ਸੀ, ਇਹ ਉਹਨਾਂ ਤਾਰੀਖੀ ਗੁਰਦੁਆਰਿਆਂ 'ਚੋਂ, ਔਰ ਉਦੋਂ ਦੀ ਹੀ ਸੇਵਾ ਹੋਈ ਹੋਈ ਹੈ, ਔਰ ਮੇਨ ਗੁੰਬਦ ਮਹਾਰਾਜਾ ਨੇ ਕੀਤਾ ਸੀ ਜੀ। ਦਰਸ਼ਨ ਕਰੋ ਜੀ ਸਰੋਵਰ ਦੇ ਜੀ। ਅਸੀਂ ਥੋੜ੍ਹੀ ਦੇਰ ਚੁੱਪ ਰਵਾਂਗੇ ਕਿਉਂਕਿ ਅਜ਼ਾਨ ਹੋ ਰਹੀ ਹੈ।
ਸੁੱਖ ਹਸਨ ਸਾਹਿਬ ਜੀ ਖੂਹ ਸਾਹਿਬ ਜਲ ਦੀ ਸੇਵਾ ਇੱਥੋਂ ਹੁੰਦੀ ਹੈ ਜੀ। ਬਾਬਾ ਗੁਰੂ ਨਾਨਕ ਫਰੀ ਕਿਚਨ ਵੀਰ ਜੀ ਸੇਵਾ ਕਰ ਰਹੇ ਨੇ ਸ਼ਾਮ ਦੇ ਲੰਗਰ ਵਾਸਤੇ। ਪਿੱਛੇ ਵੀ ਬੋਰਡ ਲੱਗਾ ਜੀ, ਬਹੁਤ ਵੱਡਾ ਪੁਰਾਤਨ ਬੋਰਡ ਨੇ ਜੀ ਪਿੱਛੇ, ਉਹਦਾ ਛਾਂਗੇ ਗਏ ਇਸ ਵਾਸਤੇ ਕਿ ਥੋੜ੍ਹੀ ਜਿਹੀ ਧੁੱਪ ਜਿਹੜੀ ਆ ਫਿਰ ਗੁਰੂ ਘਰ ਵੱਲ ਨਹੀਂ ਆਉਂਦੀ। ਆਹ ਦੇਖ ਲਓ ਜੀ, ਆਹ ਵੀ ਬੋਰਡ ਆ ਜੀ, ਇਸ ਪਾਸੇ ਵੀ ਅੱਗੇ ਸਫੈਦੇ ਦੇ ਬੂਟੇ ਲੱਗੇ ਹੋਏ। ਆਹ ਵੀ ਬੇਰੀ ਹੈ ਜੀ, ਇੱਥੇ ਬੈਠ ਕੇ ਲੰਗਰ ਛਕਾਇਆ ਜਾਂਦਾ ਜੀ। ਆ ਜਾਓ, ਮੇਨ ਬਿਲਡਿੰਗ ਹੈ ਜੀ ਜਿਹੜਾ ਗੁੰਬਦ ਹੈ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦਾ ਬਣਿਆ ਹੋਇਆ, ਠੀਕ ਹੈ ਜੀ। ਔਰ ਬਾਹਰ ਦਾ ਬਰਾਮਦਾ ਜਿਹੜਾ ਇਹ ਜਦੋਂ ਸਿੰਘ ਸਭਾ ਮੂਵਮੈਂਟ ਚੱਲੀ ਹੈ ਉਸ ਵੇਲੇ ਦਾ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਇਹ ਨਿਸ਼ਾਨ ਸਾਹਿਬ ਹੈ ਜੀ, ਦਰਸ਼ਨ ਕਰੋ ਤੁਸੀਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਗੁੰਬਦ ਆ ਜੀ, ਗੁੰਬਦ ਦੇ ਉੱਤੇ ਕਲਸ਼, ਇਹ ਉਹ ਸਥਾਨ ਆ ਜਿਨ੍ਹਾਂ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਨੇ ਕਰਾਈ ਸੀਗੀ। ਉਹ ਅੰਦਰ ਆ ਮੇਨ ਸਥਾਨ, ਇਹ ਨਾਲ ਕੁਛ ਐਡੀਸ਼ਨ ਬਾਅਦ 'ਚ ਹੋਈ ਹੈ। ਇਹ ਦਰਵਾਜ਼ੇ 'ਤੇ ਲਿਖਿਆ ਹੋਇਆ ਜੀ ਵਾਹਿਗੁਰੂ ਵਾਹਿਗੁਰੂ, ਇਹੀ ਮਹਾਰਾਜ ਦਾ ਪ੍ਰਕਾਸ਼ ਸਥਾਨ ਆ। ਹੁਣ ਅਸੀਂ ਅਗਲੇ ਪਾਸੇ ਜਾਵਾਂਗੇ ਅਤੇ ਮੇਨ ਐਂਟਰੈਂਸ ਤੋਂ ਅੰਦਰ ਜਾ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਾਂਗੇ। ਆਹ ਦੇਖੋ ਨਿਸ਼ਾਨ ਸਾਹਿਬ ਦੇ ਬਿਲਕੁਲ ਲਾਗੇ, ਆਹ ਬੇਰੀ ਵੇਖੋ ਪੂਰੀ। ਹਾਂਜੀ, ਇਹ ਉਹੀ ਬੇਰੀ ਹੈ ਜੀ ਜਿੱਥੇ ਗੁਰੂ ਸਾਹਿਬ ਨੇ ਉਹਨਾਂ ਨੂੰ ਸਾਧੂਆਂ ਨੂੰ ਪ੍ਰਸ਼ਾਦਾ ਛਕਾਇਆ ਸੀਗਾ। ਇਹ ਅਸਲੀ ਉਹੀ ਥਾਂ ਵਾ ਜੀ। ਅਤੇ ਆਹ ਅੱਗੇ ਦੇਖੋ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਇਹ ਆਸਾ ਦੀ ਵਾਰ ਦੇ ਵਿੱਚੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਾਣੀ ਹੈ ਜੀ ਪੌੜੀ, ਅਤੇ ਉਹਦੇ ਵਿੱਚੋਂ ਲਿਖੀਆਂ ਹੋਈਆਂ ਪੰਕਤੀਆਂ।
आप सारे देख पढ़ सकते हो। अंदर चलो जी, महाराज के दर्शन करिए। सब तो उपर सामने लगिया हुई पंक्तियां जी, सब ते वड्डा सतगुरु नानक जिन कल राखी मेरी। अगे महाराज दी पालकी साहब सोभत है, वाहिगुरु लिखा होया, अगे सतनाम वाहिगुरु सच्चे महाराज का प्रकाश है जी। महाराज ने दर्शन कराए, धन भाग अज पहला दर्शन करके गए। इत स्थान है जी, ये पुरातन स्थान है जी, जदों तो बनया होया महाराजा रणजीत सिंह जी के राजकाल तो, ये उदा का उदा ही है जी। नाल पिछे एडिशन हुई है, वह वक्री है, जोड़ा असली स्थान है ये इदा का इदा ही है। तो हाँ जी, 10x10 फुट का वीर जी दस रहे हैं। तो होर भी जोड़ा इतने पहला ग्रंथी सिंह होना गल कर रहे, वह भी दस रहे हैं कि काफ़ी कोशिश की जा रही है कि जी पुरातनता वा उन्हू जिहड़ा वा इत्थे बिल्कुल गवाचण ना दिता जाए। जे किते कोई रेनोवेशन हुंदी भी है तो वह उस चीज़ नू पूरा ध्यान रख के की जाती है कि जिहड़ी पुरातनता जिहड़ी आ पुरातन देखा गुरु घर की वह जिहड़ी आ उदां ही प्रिजर्व की जा सके। ये गुरु घर है जी, सोहणे गुलाबी रंग दे पर्दे लगे हुए आ, पखे लगे हुए आ। हुण ते इत्थे ठंड दा मौसम आ, जिवें आपां जाणदे सारे ठंड जा रही है हौली हौली। शाम दे 4:30 बज चुके आ। रागी सिंघां दी स्टेज, गुरु साहिब जी। हाँ जी भाई, तुसीं भाजी तुसीं आए बहुत सोहना तुहाडा वक्त गुजर रहा, तां तुसीं दुनिया भर दी संगत नूं की मैसेज देना चाहोगे पाकिस्तान आके? मैं तो यही कहांगा जी कि जिन्नी छेती हो सकता दर्शन करो महाराज दे। ठीक है स्थान विछड़े हुए आ, पर साढ़े को जिहड़ियां ऑप्शन है इस वेले खुलियां, कि जिन्ना चिर सानू खुले दर्शन दे दायरे नहीं मिलते उन्ना चिर वीज़ा अप्लाई करो, आओ। कल असीं मिले हाँ वीरां नूं जिहड़े ऑफिशियल सन, उन्होंने भी यही मैनू बहुत प्यार दिता, तो यही कहा उन्होंने कि जिहड़ी भी संगत आए वो मतलब पूरे दिलों उन्होंने सपोर्ट करनगे। मैनू भी कर रहे हैं बहुत वधिया तरीके नाल, 3-4 दिन हो गए स्थानां दे दर्शन करदे आ, तो किसी तरह की भी कोई दिक्कत नहीं आई अजे तक। उन्होंने जिमें पूरा जिन्हों कह देंदे हत्थां ते चुक के रखना, इदा प्यार दे नाल उन्होंने प्रबंधकों ने रख्या होया। तो गुरु साहब दे गुरु घर की सेवा संभाल भी बहुत वधिया चल रही है जी इत्थे, ते तुसीं भी आओ जिन्नी छेती हो सकता दर्शन मेले करो जी। धन भाग सारिआं दे। ते मैं ते इक चीज़ होर दसो कि इन्ने पुराने मतलब कि आर्कीटेक्चर पहले तुसीं कदी फोटोआं च देखे आ, कदी इदां तुसीं कदी देखे आ ईस्ट पंजाब च इहो जे पुरातन रह गईआं बिल्डिंगां इदां दीआं? पुरातन बहुते थावां ते तां नहीं रहीआं, वह नवीं बन गई। चलो जिमें दरबार साहब आ वह तो बिल्डिंगा उदा ही आ, पर बहु गिणती जोड़े गुरद्वारा साहब आ मैनू ऐ लगता कि वह नवे बने हुए आ। जिमें ये अंदर बार दर्शनी ड्योड़ी है वह पूरी की पूरी उदा ही पुरातनता है। तो असी मैं चलो वो तो बहुता नहीं जाना चाहता क्योंकि संगत अगे ही इस गलों थोड़ी जी नाराज रही है, और मैं भी उन्होंने बच्च ही हाँ कि जड़िया कई पुरातन जगह वा वो जड़िया वह कार सेवा के नाते खत्म हो गई। तो असी तो यही कहे कि गुरु साहब सानू अपने सिखा यही समत बख्शन कि चलो जिहड़ियां साढ़े को गलतियां पिछे हो गई हुण अगे तो ना होण, ते असीं जिहड़ी पुरातनता नूं भी सांभ के रखिए। चलो नवीन चीज़ां बनाईए, आले दुआले होर बनाईए जिहड़ियां जरूरत अनुसार चीज़ां, पर जिहड़ी पुरातन चीज़ां उन्हां नूं जरूर संभाल के रखिए। बहुत शुक्रिया वीर जी, तुसीं आए और तुसीं पूरी दुनिया की जगत संगत नूं इस वेले एक प्यार भरा जिहड़ा मैसेज है वह दिता। और मैं ही कहांगा कि साढ़े साडा सारिआं दा यही मिशन है जो असी घरों लैके निकले हुए हैं, वह यही मिशन है साडा कि असी जिहड़ा अपना जिहड़े साढ़े गुरु घर ने पाकिस्तान दे जिन्हां दी ओरिजिनैलिटी है, वी हैव अ मोर दैन 27 डिफरेंट आर्कीटेक्चर्स ऑफ द गुरद्वारास। आई हैव टोल्ड यू ऑलरेडी, मैं तुहानूं बहुत वारी ये दिखा भी चुके हैं, साढ़े कोल 27 जिहड़े ने डिफरेंट आर्कीटेक्चर ने। और सिर्फ मैं कहांगा ये चीज़ तुहानूं मिलेगी, अगर तो मिलेगी सिर्फ पाकिस्तान के अंदर। इस वास्ते कि 27 डिफरेंट आर्कीटेक्चर कहना बहुत आसान है, उन्होंने प्रूफ करना बहुत मुश्किल है, लेकिन मेरे को
ਰੱਬ ਦੀ ਮਿਹਰ ਹੈ ਕਿ ਮੈਂ ਜਿੱਥੇ ਵੀ ਗਿਆ ਵਾਂ ਮੈਨੂੰ ਕਦੇ ਵੀ ਇੱਦਾਂ ਨਹੀਂ ਹੋਇਆ ਕਿ ਮੈਨੂੰ ਕਿਸੇ ਚੀਜ਼ ਨੂੰ ਲੱਭਣ ਦੇ 'ਚ ਬਹੁਤ ਜ਼ਿਆਦਾ ਪ੍ਰੋਬਲਮ ਆਈ ਹੋਵੇ, ਔਰ ਮੈਂ ਲੱਭ ਵੀ ਲੈਂਦਾ ਵਾਂ ਬੜੇ ਆਰਾਮ ਨਾਲ ਲੱਭ ਲੈਂਦਾ ਵਾਂ। ਔਰ ਮੈਂ ਕਹਾਂਗਾ ਕਿ ਤੁਸੀਂ ਜੋ ਕੁਛ ਦੇਖਦੇ ਹੋ, ਜਿਹੜੀ ਚੀਜ਼ ਤੁਸੀਂ ਦੇਖਦੇ ਹੋ, ਪਲੀਜ਼ ਉਹਨੂੰ ਅੱਗੇ ਜਿਹੜਾ ਨਾ ਜਲਦੀ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂ ਜਿਹੜੀ ਸ਼ੇਅਰਿੰਗ ਹੈ ਨਾ, ਸ਼ੇਅਰਿੰਗ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਕਿ ਤੁਸੀਂ ਜੋ ਦੇਖ ਰਹੇ ਹੁੰਦੇ ਹੋ ਉਹ ਤੁਸੀਂ ਖੁਦ ਦੇਖ ਰਹੇ ਹੁੰਦੇ ਹੋ, ਲੇਕਿਨ ਜਿਹੜੇ ਬਾਕੀ ਜਿਹੜੇ ਲੋਕ ਨੇ ਉਹ ਤੁਹਾਡੀ ਸ਼ੇਅਰਿੰਗ ਦੇ ਮੁਤਾਜ ਹੁੰਦੇ ਆ ਕਿ ਬਈ ਮੈਨੂੰ ਤਾਂ ਪਤਾ ਹੀ ਨਹੀਂ ਸੀ ਤੁਸੀਂ ਕਿਹੜੇ ਵੇਲੇ। ਦੇਖੋ ਮੈਂ ਚਰਚਾ ਵੀ ਨਹੀਂ ਕਰਦਾ, ਦੇਖੋ ਵੀਡੀਓ ਪਾਉਣ ਤੋਂ ਪਹਿਲੇ ਮੈਂ ਕਦੇ ਨਹੀਂ ਕੋਈ ਇੱਕ ਮੈਸੇਜ ਪਾਇਆ ਜੀ ਮੈਂ ਲਾਈਵ ਹੋਣ ਜਾ ਰਿਹਾ, ਕਿਉਂ ਜੋ ਚੰਗਾ ਕੰਮ ਕਰਨਾ ਹੈ ਤਾਂ ਫਿਰ ਉਸ ਉਹਨੂੰ ਫਿਰ ਬਹੁਤ ਜ਼ਿਆਦਾ ਦੀ ਚਰਚਾ ਦੀ ਲੋੜ ਨਹੀਂ ਹੈ, ਲੇਕਿਨ ਜਦੋਂ ਲਾਈਵ ਚੱਲ ਰਿਹਾ ਹੁੰਦਾ ਉਦੋਂ ਤੁਸੀਂ ਸ਼ੇਅਰ ਕਰਿਆ ਕਰੋ, ਤਾਂ ਕਿ ਸ਼ੇਅਰਿੰਗ ਜਿਹੜੀ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਹੋਵੇ ਨਾਲ ਦੀ ਨਾਲ। ਅਗਰ ਹੋਏਗੀ ਤਾਂ ਜਿੱਥੇ ਅਸੀਂ 1000 ਬੰਦਾ ਦੇਖ ਰਿਹਾ ਹੁੰਦਾ, 500 ਬੰਦਾ ਦੇਖ ਰਿਹਾ ਹੁੰਦਾ, ਅਤੇ ਉੱਥੇ ਹੀ ਉਹ ਮਲਟੀਪਲਾਈ ਹੋਣਾ ਸ਼ੁਰੂ ਹੋ ਜਾਂਦਾ, 50,000, ਲੱਖ, 1.5 ਲੱਖ, ਜਿੱਦਾਂ ਤੁਸੀਂ ਸਾਡੀਆਂ ਵੀਡੀਓਜ਼ ਨੂੰ ਨਾਲੋਂ ਨਾਲ ਸ਼ੇਅਰ ਕਰ ਰਹੇ ਹੋ, ਉਹਦੀ ਵਜ੍ਹਾ ਨਾਲ ਬਹੁਤ ਜ਼ਿਆਦਾ ਮੈਂ ਕਹਾਂਗਾ ਕਿ ਉਹਨੂੰ ਵੈਲਿਊ ਮਿਲਦੀ ਹੈ। ਵੈਲਿਊ ਕਿੱਦਾਂ ਮਿਲਦੀ ਹੈ ਕਿ ਲੋਕ ਜ਼ਿਆਦਾ ਤੋਂ ਜ਼ਿਆਦਾ ਦੇਖਦੇ ਨੇ, ਮਤਲਬ ਕਿ ਬਾਕੀ ਰੱਬ ਸੋਹਣੇ ਦਾ ਕਰਮ ਹੋਣਾ ਚਾਹੀਦਾ, ਉਹਦੀ ਮਿਹਰ ਹੋਣੀ ਚਾਹੀਦੀ ਹੈ, ਅਤੇ ਦੇਖਣ ਵਾਲਿਆਂ ਦੀ ਕਮੀ ਨਹੀਂ ਹੈ, ਲੇਕਿਨ ਇਹ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਦੇਖ ਸਕਣ, ਸਿਰਫ ਇੰਨੀ ਹੀ ਰਿਕੁਐਸਟ ਹੈ। ਔਰ ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ, ਔਰ ਤੁਸੀਂ ਦੇਖ ਰਹੇ ਹੋ ਸ਼ਾਹਿਦ ਸ਼ਬੀਰ ਆਫੀਸ਼ੀਅਲ। ਮੇਰੇ ਨਾਲ ਆਏ ਹੋਏ ਸੀ ਭਾਈ ਨਿਸ਼ਾਨ ਸਿੰਘ, ਅਸੀਂ ਇੱਥੇ ਆ ਕੇ ਗ੍ਰੰਥੀ ਭਾਈ ਗੁਰਦਾਸਦੀਪ ਜੀ ਨੂੰ ਮਿਲੇ ਹਾਂ, ਫਿਰ ਉਸ ਤੋਂ ਬਾਅਦ ਇੱਥੇ ਭਾਈ ਲਿਆਕਤ ਨੇ ਸੇਵਾ ਕਰਦੇ ਨੇ, ਭਾਈ ਸਾਹਿਬ ਦਿਆਲ ਸਿੰਘ, ਭਾਈ ਅਮਰਜੀਤ ਜੀ ਜਿਹੜੇ ਹੈ ਉਸ ਵੇਲੇ ਬਿਜ਼ੀ ਸੀ ਲੰਗਰ ਦੇ ਵਿੱਚ, ਅਤੇ ਅਸੀਂ ਉਹਨਾਂ ਦੇ ਨਾਲ ਵੀ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਭਾਅ ਜੀ, ਕਿਉਂਕਿ ਇਹ ਬਹੁਤ ਪਿਆਰੀ ਸੇਵਾ ਨਿਭਾ ਰਹੇ ਨੇ, ਔਰ ਬੜਾ ਸੋਹਣਾ ਇੱਥੇ ਦਾ ਜਿਹੜਾ ਲੰਗਰ ਹੈ ਉਹਦਾ ਵਾਕਈ ਆਨੰਦ ਹੀ ਵੱਖਰਾ ਹੈ ਜੀ, ਬਿਲਕੁਲ ਉਹ ਤਾਂ ਬਿਲਕੁਲ ਹੀ ਉਹਦਾ ਮਜ਼ਾ ਹੀ ਬਿਲਕੁਲ ਅਲੱਗ ਹੈ। ਭਾਅ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਮੈਨੂੰ ਇਹ ਦੱਸੋ ਵੀਰ ਜੀ ਕਿ ਕਿੰਨੀ ਦੇਰ ਤੋਂ ਸੇਵਾ ਕਰ ਰਹੇ ਹੋ? 10 ਸਾਲ ਹੋ ਗਿਆ। 10 ਸਾਲ ਹੋ ਗਏ, ਤੁਸੀਂ ਕਿੱਥੇ ਦੇ ਵੈਸੇ? ਵਾਹ ਜੀ ਵਾਹ, ਇਹ ਕਰਤਾਰਪੁਰ ਦੇ ਲਾਗੇ ਦੇ ਰਹਿਣ ਵਾਲੇ ਆ ਜੀ, ਬਿਲਕੁਲ ਉੱਥੋਂ ਇੱਥੇ ਆ ਕੇ ਸੇਵਾ ਕਰ ਰਹੇ ਨੇ, ਉਹ ਲੰਗਰ ਦੀ ਸੇਵਾ ਕਰ ਰਹੇ ਨੇ, ਅਤੇ ਅਸੀਂ ਇਹੀ ਕਹਾਂਗੇ ਜੀ ਤੁਹਾਡੀ ਸੇਵਾ ਸਫਲ ਹੋਵੇ ਜੀ, ਔਰ ਤੁਸੀਂ ਇਸੇ ਤਰ੍ਹਾਂ ਹੀ ਲੋਕਾਂ ਦੀ ਜਿਹੜੀ ਹੈ ਸੇਵਾ ਕਰਦੇ ਰਹੋ। ਠੀਕ ਹੈ ਜੀ, ਗੁਰੂ ਪਿਆਰੀ ਸੰਗਤ ਜੀ, ਫਿਰ ਹਾਜ਼ਰ ਹੋਵਾਂਗੇ ਕਿਸੇ ਹੋਰ ਤਵਾਰੀਖੀ ਸਥਾਨ ਦੇ ਨਾਲ, ਕਿਸੇ ਹੋਰ ਤਵਾਰੀਖੀ ਜਗ੍ਹਾ ਦੇ ਨਾਲ, ਅਤੇ ਤੁਸੀਂ ਦੇਖ ਰਹੇ ਹੋ ਸ਼ਾਹਿਦ ਸ਼ਬੀਰ ਆਫੀਸ਼ੀਅਲ, ਅਤੇ ਜਾਂ ਫਿਰ ਸ਼ਾਹਿਦ ਸ਼ਬੀਰ ਬਾਬਾ ਜੀ ਲਾਈਵ। ਠੀਕ ਹੈ ਜੀ, ਹੁਣ ਤੁਸੀਂ ਇਹ ਜਿਹੜੇ ਹੈ ਮਾਰ ਕੇ ਇਹ ਵੀ ਯਾਦ ਰੱਖਣੇ ਆ ਕਿ ਕਿਸੇ ਟਾਈਮ, ਕਿਉਂਕਿ ਸੰਗਤਾਂ ਦੀ ਬਹੁਤ ਜ਼ਿਆਦਾ ਕੰਪਲੇਨ ਸੀ ਕਿ ਤੁਹਾਡੀ ਆਵਾਜ਼ ਕਲੀਅਰ ਨਹੀਂ ਆਉਂਦੀ। ਦੇਖੋ ਅਸੀਂ ਹੁਣ ਆਵਾਜ਼ ਦਾ ਵੀ ਇੱਕ ਪ੍ਰਬੰਧ ਕਰ ਲਿਆ, ਇੱਕ ਜਿਹੜਾ ਉਹ ਅੱਛੇ ਤਰੀਕੇ ਨਾਲ ਤੁਹਾਡੇ ਤੱਕ, ਮੈਂ ਕਿਹਾ ਮੇਰਾ ਖਿਆਲ ਹੈ ਪਹਿਲੇ ਮੇਰੇ ਕੋਲੋਂ ਬਹੁਤ ਜ਼ਿਆਦਾ ਮੇਰੀ ਆਵਾਜ਼ ਜਿਹੜੀ ਸੀ ਉਹ ਘੱਟ ਆਉਂਦੀ ਸੀ, ਅਤੇ ਹੁਣ ਲੋਕਾਂ ਦੀ ਕੰਪਲੇਨ ਆ ਤੁਸੀਂ ਬਹੁਤ ਉੱਚਾ ਬੋਲਦੇ ਹੋ। ਠੀਕ ਹੈ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫ਼ੀ। ਠੀਕ ਹੈ ਜੀ, ਰੱਬ ਵੀ ਬਖਸ਼ਣਹਾਰ, ਸੰਗਤ ਵੀ ਬਖਸ਼ਣਹਾਰ, ਰੱਬ ਰਾਖਾ ਜੀ, ਫਿਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।